बिस्मिल्लाहिर्रहमानिर्रहीम। अस्सलाम वालेकुम मेरे वालों, सारे मेरे भैनों ते भरावां नूं अल्लाह पाक हमेशा थे खुश रखे, आबाद रखे, जिहड़े दुख तकलीफां अल्लाह पाक थे दूर करे, तुहाडी जिंदगी च खुशियां ही खुशियां भर दे। आमीन सुम्मा आमीन। वीडियो शुरू करने तो पहले एक रिक्वेस्ट कि अगर तुसीं साडा चैनल देसी विलेज व्लॉग सबसक्राइब नहीं किया तो सबसक्राइब कर लो, जिहड़ा बैल का बटन इहनूं प्रेस कर लो ताकि साडी आने वाली हर वीडियो बर वक्त मिल सके। असीं गए हुए सी भाई फियाज़ उहनां दे ते कुछ मेहमान आए सी, उन्होंने कहा सी वी सानूं मिलण आओ, असीं उन्हां नूं मिलन गए सीगे ते घर मिस्त्री भाई लगे हुए सीगे ते भाई असलम होनी चाय बना के लै के आए सी, बर्तन धो के उन्हां दे देख के आनी आ। उस तो पहले सर्दी च आई हां तो चल साहब होनी कहिंदे आ कि मैनू चाय दा एक कप बना के दो, पहले चल साहब उन्हां नूं चाय दा कप बना के दिंदी आ। उस तो बाद भाई असलम उन्हां दे बर्तन देख के आनी आ। मैं हमसायां दी गंदम दे विच खड़ी हाँ, इसलिए खड़ी हाँ क्योंकि अंदर ग्रैंडर चल रहा वा, आवाज़ मेरे नालों ग्रैंडर दी ज़्यादा आउंदी आ। कणक सीटे तो माशाला आ गई है, बहुत सोहनी अल्लाह तला हमसाया की खाने नसीब च करे, उन्होंने पिछे साड़ी भी खाने नसीब च करे। घर चलने तो घर जाके पहले चल सब उन्होंने दिने चाय का कप बना के दे के फिर भाई असलम होना जावे। सूरज बस थोड़ी देर रही है ग्रुप हो जाने। गुड़ वाली चाय बना के पीने, दूध पा लिया वा तो हम चाय चंगी तरह पका लें। मिस्त्री भाई हॉल च लगे हुए चाय उबलने ती आ गई, गुड़ी ढेली वाले नहीं खुरी चाय बन गई है, गुड़ी ढेली भी खुर गई अल्लाह का शुक्र है। तो हूँ चो सब हम चाय का कप दे के फिर जानी हाँ, बर्तन धोनी हाँ, बर्तन धो के भाभी उन्होंने दे के आनी हाँ और उस तो बाद फिर आके शाम के खाने का बंदोबस्त करा। मैंने तो भुख नहीं हैगी क्योंकि 2 बजे दोपहर का खाना खाधा वा तो 2-2:30 बजे जो सब उन्होंने कहा जे खाना हुआ तो फिर बनाऊंगी, जो उन्होंने कहा नहीं भूख मैंने भी हैगी फिर नहीं बनाऊंगी। सर्दी वाहवा लगी, अग जल के देव मैं भाजी उन्होंने बर्तन दे आव ना, उन्होंने शुक्रिया अदा करके आवा भी साढ़े पिछे तुम। हाँ जी अल्लाह थोड़े गाइया का दुध बहुता दिदिया रह, शामी खाना खाऊंगे कि नहीं, मैंने तो आपको नहीं भुख। चलो फिर मैं बर्तन धो के देव, तुम चाय पी लो, कंबो ना चाय उत्ते डुल जानी है। खाना तो चल सब उन्होंने खाना नहीं है ना ही मैं खाना वो, चल शुक्रिया अदा करके आने भाभी का तो नाले गप शप करके आने। जिदन का भाजी उन्होंने पत्थर लगा मैं देख के नहीं गई, माशाल्लाह अल्लाह नसीबा च करे रहना। मैंने भाई उन्होंने बरामदा बहुत ज़्यादा पसंद है, छोटा जहा प्यारा जहा किचन देख लें, रगड़ाई होगी तो और प्यारा लगेगा। मिस्त्रियों भाइयों का कुछ समान प्यार थे दीवारों से इन्नी चढ़ेगी सारा हो गया, मिस्त्री भाई मैं लगता आट गए आ, हूँ चलने भाजी उन्होंने माशाल्लाह। इस बूटे तो मैं माल्टे तुड़ तुड़ खाती होंगी सी, हूँ बाग टुट गया। चलो
ਜਿਹੜੇ ਭਾਈ ਨੇ ਬਾਗ ਖਰੀਦਿਆ ਸੀ ਉਹਨੂੰ ਅਸੀਂ ਮਸੰਮੀ ਦਾ ਬੂਟਾ ਦਿੱਤਾ ਸੀ, ਕਿਹਾ ਸੀ ਸਾਨੂੰ ਪੀਨੂ ਦਾ ਬੂਟਾ ਦੇ ਦਿਓ, ਅਤੇ ਹੁਣ ਜਿਸ ਦਿਨ ਜੋ ਸਭ ਨਹੀਂ ਜਾਣਗੇ ਅਤੇ ਫਿਰ ਲੈ ਕੇ ਆਣਗੇ, ਫਿਰ ਇਨਸ਼ਾਅੱਲਾ ਖਾਇਆ ਕਰਾਂਗੇ ਮਾਲਟੇ। ਮਸੰਮੀ ਤਾਂ ਹੁਣ ਖਤਮ ਹੋ ਗਏ, ਲੂਸਨ ਅਤੇ ਤਰੇਲ ਪੈਣਾ ਸ਼ੁਰੂ ਵੀ ਹੋ ਗਈ। ਭਾਜੀ ਉਹਨਾਂ ਦਾ ਕਮਾਦ ਥੋੜ੍ਹਾ ਹੀ ਰਹਿ ਗਿਆ, ਖਤਮ ਹੋ ਚੱਲਾ ਵਾ। ਭਾਜੀ ਪਤਾ ਨਹੀਂ ਕਿੱਥੋਂ ਆ ਰਹੇ ਆ। ਚੂਹੇ ਨੇ ਖੁੱਡ ਮਾਰੀ ਹੈ ਕੱਬਲ ਕਾਹ ਦੇ ਵਿੱਚ। ਅਸਲਾਮ ਵਾਲੇਕੁਮ। ਵਾਲੇਕੁਮ ਸਲਾਮ। ਹਾਂਜੀ ਕੀ ਕਰਦੇ, ਕਿੱਥੇ ਗਏ ਸੀ ਭਾਈ? ਕੁਛ ਨਾ, ਮੈਂ ਪੁੱਤੋ ਗਿਆ ਸਾਂ ਸਲੈਬ ਵਾਲੇ ਵਾਲ। ਅੱਛਾ, ਮੈਂ ਦੇਖ ਕੇ ਹੀ ਮਾਸ਼ਾਅੱਲਾ ਪੱਥਰ ਲੱਗਿਆ ਬਹੁਤ ਸੋਹਣਾ ਮਾਸ਼ਾਅੱਲਾ। ਮਾਸ਼ਾਅੱਲਾ, ਹੁਣ ਲਗੜਾਈ ਹੋਊ ਨਾ ਫਿਰ ਟੈਟ ਬਣੂ। ਹਾਂਜੀ, ਮੈਂ ਕਿਹਾ ਫਿਰ ਮਾਸ ਦਿਆਂ ਮੈਂ ਭਾਈ, ਉਹਨਾਂ ਦੇ ਆਪਣੇ ਵੀ ਮਿਸਤਰੀ ਲੱਗੇ, ਲੇਕਿਨ ਮੈਂ ਆਈ ਤੇ ਹੈ ਨਹੀਂ ਸੀਗੇ। ਮੈਂ ਕਿਹਾ ਵੀ ਲੱਗ ਗਿਆ ਵਾ ਤੇ ਰਗੜਾਈ ਬਸ ਹੁਣੇ ਵਾਲੀ ਰਹਿ ਗਈ। ਰਗੜਾਈ ਬਹੁਤ ਤੇ ਉਹ ਜਸ ਪਾ ਕੇ ਨਾ ਸਲੈਬ। ਹਾਂਜੀ, ਤੇ ਉਹ ਟੈਲਾਂ ਜਿਹੜੀਆਂ ਨਾ ਹਾਂਜੀ ਕਿਚਨ ਵਾਲੀਆਂ ਉਹ ਲਾਣੀਆਂ ਸੀ ਬਸ। ਅੱਛਾ, ਮੈਂ ਹੁਣ ਉਧਰੋਂ ਆਇਆ ਫੈਕਟਰੀ ਚੋਂ। ਅੱਛਾ, ਤੇ ਮੈਂ ਕਿਹਾ ਨਾਲ ਸ਼ੁਕਰੀਆ ਅਦਾ ਕਰਕੇ ਆਈਏ, ਭੈਣਾ ਭਰਾ ਦਾ ਇਹੀ ਤਾਂ ਸੁੱਖ ਹੁੰਦਾ। ਤੁਹਾਨੂੰ ਕਿੱਦਾਂ ਪਤਾ ਸੀ ਵੀ ਅਸੀਂ ਨਹੀਂ ਆਉਣਾ? ਮੈਨੂੰ ਪਤਾ ਸੀ। ਅੱਛਾ, ਮੈਂ ਕਿਹਾ ਉੱਥੇ ਠੰਡ 'ਚ ਲੱਗੇ ਨੇ ਵਿਚਾਰੇ। ਹਾਂਜੀ, ਮਹਿਮਾਨ ਆਏ ਸੀ ਭਾਈ, ਫਿਰ ਉਹਨਾਂ ਨੂੰ ਮਿਲਣ ਗਏ ਸੀਗੇ। ਅੱਛਾ ਅੱਛਾ, ਚਲੋ। ਹਾਂਜੀ, ਅੱਲਾ ਪਾਕ ਖੈਰ ਰੱਖੇ, ਕੋਈ ਨਹੀਂ। ਆਮੀਨ। ਮਿਸਤਰੀ ਭਾਈ ਕਹਿੰਦੇ ਸੀਗੇ ਸ਼ਰੋਜ਼ ਆਉਂਦਾ ਸੀ ਸਵੇਰੇ ਆਉਣਾ ਨੇ। ਅੱਛਾ, ਤੇ ਉਹ ਮੈਂ ਚਾਹ ਬਾਹਰ ਨਿਕਲਿਆ ਤੇ ਤੁਸੀਂ ਆ ਗਏ। ਆਉਣਾ ਸੁਬਾ ਹੀ ਸੀਗਾ, ਲੇਕਿਨ ਫਿਰ ਪ੍ਰੋਗਰਾਮ ਬਣ ਗਿਆ। ਚਲੋ। ਹਾਂਜੀ, ਮਾਨ ਕੇ ਤਾਂ ਨੇੜੇ ਵੀ ਆਏ ਨੇ ਦੂਰੋਂ। ਸਹੀ ਵੱਲੋਂ ਚੀਚਾ ਬਚ ਗਿਆ। ਫਿਰ ਆਉਣਾ ਫਿਰ ਜਾਣਾ। ਹਾਂਜੀ, ਭਾਬੀ ਜੀ ਹੁਣੀ ਆਟਾ ਗੁੰਨ ਰਹੇ ਆ, ਦੋ ਜੀਆਂ ਦੇ ਅੱਲਾ ਸਾਡੇ ਭਾਬੀ ਜੀ ਵਡਾਵੇ, ਅਸੀਂ ਵੀ ਕਨਾਲੀ ਭਨ ਕੇ ਗੁੰਨਿਆ ਕਰੀਏ। ਮੈਂ ਇੰਨਾ ਹੀ ਨਹੀਂ ਮੁੱਕਦਾ, ਇਹ ਵੀ ਜ਼ਿਆਦਾ ਗੁੰਨ ਲਓ ਆਟਾ। ਅੱਛਾ ਭਾਬੀ, ਬਹੁਤ ਬਹੁਤ ਸ਼ੁਕਰੀਆ, ਤੁਸੀਂ ਪਿੱਛੋਂ ਘਰ ਦਾ ਖਿਆਲ ਰੱਖਿਆ ਤੇ ਚਾਏ ਪਾਣੀ ਮਿਸਤਰੀਆਂ ਭਾਈਆਂ ਦੇਖ ਕੇ ਆਏ, ਤੇ ਹੁਣ ਮੈਂ ਘਰ ਚੱਲਣੀ ਹੈ, ਜਾ ਕੇ ਘਰ ਦਾ ਦੇਖਾਂ। ਕੱਲ੍ਹ ਦੇ ਗਏ ਹੋਏ ਆ, ਤੁਸੀਂ ਵੀ ਆਪਣਾ ਰੋਟੀ ਪਾਣੀ ਪਕਾਓ ਤੇ ਖਾਓ। ਅਸੀਂ ਤਾਂ ਰੱਜ ਪੂਜ ਕੇ ਖਾ ਕੇ ਆਏ ਆ ਤੇ ਅਸਾਂ ਵੀ ਖਾ ਲਈ ਅੱਗੇ ਰੋਟੀ ਤੇ। ਅੱਛਾ, ਅਸੀਂ ਲੇਟ ਖਾਧੀ ਆ, 2:30-3 ਦਾ ਟਾਈਮ ਸੀਗਾ ਤੇ ਪੇਟ ਭਰ ਕੇ ਆਏ ਆ, ਤੇ ਹੁਣ ਮੈਂ ਘਰ ਚੱਲਣੀ ਆ। ਅੱਲਾ ਹਾਫਿਜ਼। 10 ਮਿੰਟ ਬੈਠੀ ਆ ਭਾਬੀ ਉਹਨਾਂ ਦੇ ਕੋਲ, ਸੂਰਜ ਗਰੂਪ ਹੋਣੇ ਵਾਲਾ ਵਾ। ਜਾਨਵਰ ਪੱਠੇ ਖਾ ਕੇ ਰੱਜ ਕੇ ਬੈਠੇ ਆ ਪੇਟ ਭਰ ਕੇ, ਕਿਉਂਕਿ ਸਰਦੀਆਂ ਨੂੰ ਪੱਠੇ ਥੋੜ੍ਹੀ ਟਾਈਮ ਨਾਲ ਪਾ ਦਿੱਤੇ ਆ, ਕਿਉਂਕਿ ਜਾਨਵਰਾਂ ਨੂੰ ਅੰਦਰ ਬੰਨਣਾ ਹੁੰਦਾ ਵਾ ਇਸ ਲਈ। ਅਤੇ ਗਰਮੀਆਂ 'ਚ ਭਾਵੇਂ ਭੋਰਾ ਬੰਦਾ ਲੇਟ ਹੀ ਪਾਵੇ, ਅਤੇ ਤਾਂ ਵੀ ਕਿਉਂਕਿ ਜਾਨਵਰਾਂ ਨੇ ਖੁੱਲੀਆਂ 'ਤੇ ਰਹਿਣਾ ਹੁੰਦਾ ਵਾ। ਅਤੇ ਹੁਣ ਮੈਂ ਚੱਲਦੀ ਹਾਂ ਘਰ, ਘਰ ਜਾ ਕੇ ਦੇਖਦੀ ਹਾਂ, ਬਰਤਨ ਧੋਨੀ ਹਾਂ ਚਾਹੇ ਵਾਲੇ ਆਪਣੇ। ਸ਼ਾਮ ਹੋ ਗਈ, ਬਹੁਤਾ ਹਨੇਰਾ ਨਹੀਂ ਕੀਤਾ, ਮੈਂ ਕਿਹਾ ਜਾਂਦਿਆਂ ਡਰ ਲੱਗੂ। ਮੈਨੂੰ ਸਰੋਂ ਦੇ ਫੁੱਲ ਇੰਨੇ ਸੋਹਣੇ ਲੱਗਦੇ ਆ, ਦਿਲ ਕਰਦਾ ਜਿਹੜੀ ਖਾਲੀ ਪਲਾਟ ਆ ਘਰ 'ਚ, ਫਿਰ ਸਭ ਹੁਣ ਕਹਿੰਦੇ ਵੀ ਫੁੱਲ ਬੂਟੇ ਲਵਾਉਣੇ ਆ, ਬਾਜੀ ਕਹਿੰਦੇ ਸਬਜ਼ੀ ਲਗਾਉਣੀ ਆ, ਮੈਂ ਕਹਿੰਦੀ ਸਰੋਂ ਦੇ ਫੁੱਲ ਲਾ ਲਈਏ, ਪਾਰਕ ਜਾਣ ਦੀ ਲੋੜ ਹੀ ਨਹੀਂ। ਮੈਨੂੰ ਬੜੇ ਸੋਹਣੇ ਲੱਗਦੇ ਆ ਸਰੋਂ ਦੇ ਫੁੱਲ, ਖਾਲੇ ਦੇ ਵਿੱਚੋਂ ਮੋਟਰਸਾਈਕਲ ਲੈ ਗਏ ਆ, ਖਾਦ ਪਾਈ ਹੋਣੀ ਆ ਕਣਕ ਨੂੰ, ਅਤੇ ਫਿਰ ਕਿਉਂਕਿ ਇਸ ਤਰ੍ਹਾਂ ਤਾਂ ਚੁੱਕ ਕੇ ਜਾਂਦਾ ਨਹੀਂ ਹੈ, ਖਾਲੇ ਵਿੱਚੋਂ ਮੋਟਰਸਾਈਕਲ ਲੈ ਕੇ ਗਏ ਆ ਬਾਈ। ਜਵੇ ਦੇ ਪੱਠੇ ਜਿੰਨਾ ਇਹਨੂੰ ਛੋਟੇ ਹੁੰਦੇ ਨੂੰ ਉੱਪਰੋਂ ਥੋੜ੍ਹਾ ਉੱਚਾ ਕਰਕੇ ਵੱਢੋ, ਉਨੀ ਜਲਦੀ ਬੜੇ ਹੋ ਜਾਂਦੇ ਆ। ਭਾਈਆਂ ਨੇ ਜਿਹੜੀ ਜਗ੍ਹਾ ਬੜੀ ਬੜੀ ਸੀ ਉਹ ਵੱਡੀ ਆ, ਅਤੇ ਪਿੱਛੋਂ ਪਹਿਲੇ ਦੇ ਬਰਾਬਰ ਹੁੰਦੇ ਆਉਂਦੇ ਆ। ਇਹ ਵਾਲਾ ਭਾਈ ਅਸਲਮ ਉਹਨਾਂ ਦਾ ਬਾਲਣ, ਬਈ ਅਸਲਮ ਉਹਨਾਂ ਨੇ ਨਵੇਂ ਘਰ ਵਾਸਤੇ ਬਾਗ ਦੇ ਵਿੱਚੋਂ ਰਾਹ ਪਾਇਆ ਹੋਇਆ, ਮੈਂ ਵੀ ਉੱਥੋਂ ਦੀ ਸ਼ਾਰਟਕਟ ਜਾ ਰਹੀ ਹਾਂ, ਮੈਂ ਕਿਹਾ ਜਲਦੀ ਪਹੁੰਚ ਜਾਊਂਗੀ। ਕੁਛ ਪੱਥਰ ਵਧੀਆ ਪਿਆ, ਵਾਈਟ ਕਲਰ ਦਾ ਸੀ, ਲੇਕਿਨ ਨੀਰੂ ਉੱਤੇ ਬਲੈਕ ਪਾਇਆ। ਚਲੋ ਅੱਲਾਹ ਤਾਲਾ ਨਸੀਬਾਂ ਚ ਕਰੇ, ਅਸਲਾਂ ਨਸੀਬ ਕਰੇ। ਆਮੀਨ ਸੁਮਾ ਆਮੀਨ। ਇਹ ਵਾਲਾ ਖਾਲਾ ਸਾਡੀ ਕਣਕ ਨੂੰ ਜਾਂਦਾ, ਕਾਫੀ ਸਫ਼ਰ ਬਣ ਜਾਂਦਾ ਭਾਈ ਅਸਲਮ ਦੇ ਔਰ ਸਾਡੇ ਘਰ ਦਾ।